Let me tell you, there is one strategy by which you can answer every single cue card in the entire universe. Yes, with one strategy, you can answer everything. And the best part is you can learn the strategy in just 5 minutes. In 5 minutes, you can master it and you can answer anything. And even better, if anyone can prove that my strategy is not working for even one cue card, yes, even one cue card, then I will pay that person 20,000 rupees cash. Yes, 20,000 rupees is waiting for a person who can prove my strategy wrong for any cue card. And in order to learn, just DM me and I'll teach you how to use my strategy for everything. Thank you so much. Hello everyone, welcome back to my channel. Today I have a special guest who is going to share his experience of IELTS speaking for the first time. So let's see how was his experience. So first of all, Nikhil, exam ਕਦ ਸੀਗਾ ਤੁਹਾਡਾ ਤੇ ਕਿੱਥੇ ਸੀ? ਮੇਰਾ ਐਗਜ਼ਾਮ ਸੀਗਾ 24 ਜਨਵਰੀ ਤੇ ਮੇਰਾ ਐਗਜ਼ਾਮ ਸੀਗਾ ਇੱਕ ਕੰਟੀਨੈਂਟ ਹੋਟਲ ਫਰੋਮ ਨਵਾਂ ਸ਼ਹਿਰ ਦੇ ਵਿੱਚ। ਠੀਕ ਹੈ, ਤੇ ਫਸਟ ਆਫ ਆਲ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਬਿਗਨਿੰਗ ਚ? ਨਰਵਸਨੈਸ ਕਿੰਨੀ ਸੀਗੀ ਜਦੋਂ ਉੱਥੇ ਪਹੁੰਚੇ? ਜਦੋਂ ਪਹੁੰਚਿਆ ਸੀਗਾ ਮੈਂ ਇਸ ਤੋਂ ਪਹਿਲਾਂ ਪਹੁੰਚ ਗਿਆ ਸੀ ਘੰਟਾ। ਜਦ ਮੈਂ ਜਸਟ ਬੈਠਣ ਲੱਗਾ ਸੀ ਤੇ ਉਹਨਾਂ ਨੇ ਮੈਨੂੰ ਨਾਲ ਕੇ ਲੈ ਜਾਓ, ਨਾਲ ਲੈ ਕੇ ਮੈਨੂੰ ਨਾਲ ਹੀ ਕਹਿੰਦਾ ਡਿਸਪਲਿਨ ਹੋਗਾ। ਹਾਂਜੀ, ਸਾਡੀ ਮੇਰਾ ਟਾਈਮ ਹੈਗਾ 3 ਵਜੇ ਦਾ ਤੇ ਕਹਿੰਦੇ ਆਏ ਤੁਸੀਂ ਫ੍ਰੀ ਸੀਗੇ ਮੈਡਮ ਨਹੀਂ ਤੇ ਉਹ ਸਾਨੂੰ 5-6 ਮਿੰਟ ਲੱਗੇ ਆ ਤੇ ਸ਼ੁਰੂ ਕਰਦੇ। ਮਤਲਬ ਉਹਨਾਂ ਨੇ ਤੁਹਾਡਾ ਐਗਜ਼ਾਮ ਟਾਈਮ ਤੋਂ ਪਹਿਲਾਂ ਲੈ ਲਿਆ? ਤੁਹਾਡਾ ਟਾਈਮ ਸੀਗਾ 3 ਵਜੇ ਬਟ ਤੁਸੀਂ ਐਗਜ਼ਾਮ ਪਹਿਲਾਂ ਦੇ ਦਿੱਤਾ ਬਿਕੋਜ਼ ਯੂ ਵਰ ਅਰਲੀ। ਠੀਕ ਹੈ, ਤੇ ਹੁਣ ਦੱਸੋ ਜਨਰਲ ਕੁਐਸਚਨਸ ਕੀ ਪੁੱਛੇ ਸੀ ਤੁਹਾਡੇ ਤੋਂ? ਪਹਿਲਾਂ ਮੈਂ ਪੁੱਛਿਆ ਮੇਰਾ ਨਾਮ ਕੀ ਆ, ਕਿੱਥੋਂ ਆਏ ਆ ਤੇ ਤੂੰ ਪਿੱਛੇ ਤੁਸੀਂ ਕੀ ਕੀਤਾ ਤੇ ਬਾਕੀ ਦੂਸਰੇ ਕੁਐਸਚਨ ਜੋ ਪੁੱਛੇ ਆ। ਕਿਹੜੇ ਕੁਐਸਚਨਸ ਪੁੱਛਿਆ? ਜਿੱਦਾਂ ਕਿ ਆਪਣੇ ਜੀਓਗ੍ਰਾਫੀ ਬਾਰੇ ਹੋ ਗਏ, ਸਟੱਡੀ ਬਾਰੇ, ਜਿਵੇਂ ਕਿ ਮੂਵੀਜ਼ ਬਾਰੇ ਹੋ ਗਏ, ਫਿਸ਼ਿੰਗ ਹੋ ਗਈ। ਅੱਛਾ ਜੀ, ਓਕੇ। ਤੇ ਜਨਰਲ ਕੁਐਸਚਨਸ ਜੀਓਗ੍ਰਾਫੀ, ਫਿਸ਼ਿੰਗ, ਸਟੱਡੀ ਆਹ ਟੌਪਿਕਸ ਪੁੱਛੇ ਤੁਹਾਡੇ ਤੋਂ। ਹਾਂਜੀ, ਤੇ ਵਾਟ ਅਬਾਊਟ ਕਿਊ ਕਾਰਡ? ਕਿਊ ਕਾਰਡ ਕਿੱਦਾਂ ਰਿਹਾ ਤੁਹਾਡਾ? ਕਿਊ ਕਾਰਡ ਮੇਰਾ ਪਹਿਲਾਂ ਮੈਨੂੰ ਥੋੜਾ ਲੱਗਾ ਸੀਗਾ, ਮੈਂ ਬਹੁਤ ਤੋਂ ਸਹੀ ਰਿਹਾ ਮੈਨੂੰ। ਮੈਂ ਪਹਿਲਾਂ ਇਹ ਆਪਣੇ ਟੌਪਿਕ ਲਿਖ ਲਏ, ਹਿੰਟ ਲਿਖ ਲਏ। ਉਹੀ ਸਟ੍ਰੈਟਜੀ ਉਹੀ ਯੂਜ਼ ਕੀਤੀ? ਸੇਮ ਸੀਗੀ, ਹਾਂਜੀ ਸਟ੍ਰੈਟਜੀ ਉਹੀ ਲਿਖੀ ਹੈ। ਟੌਪਿਕ ਦਾ ਨਾਮ ਕੀ ਸੀ? ਟੌਪਿਕ ਡਿਸਕ੍ਰਾਈਬ ਅ ਪਰਸਨ ਵੈਨ ਯੂ ਆਰ ਇੰਟਰਸਟਿੰਗ ਪਲੇਸ, ਇੰਟਰਸਟਿੰਗ ਥਿੰਗਸ। I think question is talk about a person who has interesting ideas or opinions, interesting ideas. ठीक है, तो उसके बाद follow up questions ਕੀ ਸੀ? follow question ਉਹਦੇ ਰਿਲੇਟਡ ਸੀਗੇ ਥੋੜੇ ਬਹੁਤੇ ਕਿ ਜਦੋਂ ਮਤਲਬ ਤੁਸੀਂ ਮੰਨ ਲਓ ਤੁਸੀਂ ਬੱਚੇ ਨੂੰ ਕੀ ਐਡ ਦਿਖਾਵਾਂਗੇ, ਮਤਲਬ ਟੀਵੀ ਮੇਰਾ ਬੱਚਾ ਟੀਵੀ ਦੇਖਦਾ ਪਿਆ ਤਾਂ ਤੁਸੀਂ ਕੀ ਉਹਨੂੰ ਕੀ ਆਈਡੀਆ ਦੇਵਾਂਗੇ, ਉਹਨੂੰ ਕੀ ਸਿਖਾਉਣੇ ਉਹਨੂੰ। ਓਕੇ, ਹਾਂਜੀ, ਮਤਲਬ ਕੁਐਸਚਨਸ ਹੋ ਗਿਆ ਕਿ ਟੀਵੀ ਦੇ ਰਿਲੇਟਡ ਸੀਗੇ ਤੇ ਟੀਵੀ ਦੇ ਰਿਲੇਟਡ ਸੀਗੇ। ਹਾਂ, ਟੀਵੀ ਐਂਟਰਟੇਨਮੈਂਟ ਤੇ ਆਲਸੋ ਕਿ ਟੀਵੀ ਤੋਂ ਐਜੂਕੇਸ਼ਨ ਕਿੱਦਾਂ ਮਿਲ ਸਕਦੀ ਹੈ। ਹਾਂਜੀ, ਕਿੰਨੀ ਦੇਰ ਦਾ ਪ੍ਰੋਸੈਸ ਹੋਊਗਾ? ਪੂਰੇ ਕਿੰਨਾ ਟਾਈਮ ਲੱਗੇਗਾ ਤੁਹਾਡੇ ਸਾਹਮਣੇ ਫੁੱਲ ਸਪੀਕਿੰਗ? ਹਾਂਜੀ ਸਰ, ਮੇਰਾ ਟਾਈਮ ਲੱਗਾ ਸੀ ਮੈਨੂੰ 5-10 ਮਿੰਟ ਲੱਗਾ ਸੀ। 10 ਮਿੰਟ ਓਕੇ ਓਕੇ। ਚਲੋ ਲੈਟਸ ਸੀ ਕਿੱਦਾਂ ਰਿਹਾ ਤੁਹਾਡਾ ਰਿਜ਼ਲਟ। ਆਲ ਦਾ ਵੈਰੀ ਬੈਸਟ। ਥੈਂਕ ਯੂ ਸਰ।